ओए पूछ पूछ कीती नी मैं लंडू बंदे नू नानी में होके काम जे कढ़ोने आंदे ने पैसे दे के मौत खरीदी जो हमारे से बैक वाली किस्ती थी ना उसमें 36 पैसेंजर थे वो सभी डे खत्म हो गए। पनामा का जंगल क्रॉस किया 7 days में हमने जंगल क्रॉस किया था। आपने क्रॉस कैसे किया मतलब इतना ऊंचा तो जंप कर गए थे हम। पासपोर्ट तो हम वहाँ ही रह गया जंगल में। फिर उसके बाद हमें जेल हुई थी विक्टरविले जेल। मैंने 57 days मैं जेल में रहा था। So hello everyone, मेरा हमेशा से ड्रीम था टू सी अ लाइफ ऑफ अ ट्रक ड्राइवर इन द US, स्पेशली एन इंडियन ट्रक ड्राइवर। तो आज मुझे ताबिश भाई मिले एंड इन्होंने विद इन वन डे मुझे कनेक्ट करा दिया एक ट्रक ड्राइवर से एंड अब हम उनको मिलने गैस स्टेशन पे जा रहे हैं। आई एम रियली रियली एक्साइटेड। तो अब हम आ गए पायलट गैस स्टेशन। यहाँ पे अड्डा है पूरे ट्रक ड्राइवर्स का। There's like a million trucks down here. Yeah, बहुत ट्रक्स। It's like a big stop. So now let's check out the gas station जहाँ पे ट्रक ड्राइवर्स अपना खाना खाते हैं। क्या क्या मिलता है देखते हैं इस गैस स्टेशन में। So this is the gas station जहाँ पे ट्रक ड्राइवर्स रेस्ट करते हैं। उस साइड है डंकन एक्सप्रेस एंड ये है गैस स्टेशन उधर सबवे। यहाँ पर कभी कभी काफी डेंजरस भी हो जाता है, जैसे कि आप यहाँ पर देख रहे हो शेरिफ डगलस काउंटी, पुलिस भी रखना पड़ जाती है, प्राइवेट सिक्योरिटी भी। तो कई बार मतलब सुना गया है कि इंसिडेंट्स हो जाते हैं, ट्रक ड्राइवर्स को अटैक करते हैं लोग। हाँ करते हैं। तो यहाँ सामने मैं पिछले वाले पायलट में गया था तो 2 सिक्योरिटी गार्ड्स आगे 2 पीछे। तो सेफ है सबके लिए। सेफ है मतलब पुलिस रहती है, सब कुछ अच्छा है। हाँ बहुत बढ़िया। तो इधर दोस्तों सब कुछ इंक्लूडेड है, जैसे सबवे और ये गैस स्टेशन, ये रेस्टोरेंट, ये पायलट, ये डंकी डोनट्स, सब कुछ कनेक्टेड है। और कोलंबियन कॉफी, कुछ लोग कहते हैं इतनी स्ट्रांग होती है 2 दिन तक आप जागते रहते हो। और माचू पिचू कॉफी भी है इधर। ये फ्लेवर्स देखो कितने इंटरेस्टिंग है, फ्लेवर्स सारे हैं। कॉफी तो वैसे काफी शौक है ट्रकर्स को। हाँ हाँ कॉफी चाहिए होती है ना ट्रकर्स को, तो स्ट्रांग होती है। हाँ तो स्ट्रांग चाहिए होती है, कोलंबियन कॉफी इज द स्ट्रांगेस्ट। यहाँ पर मतलब गेट खोल के जाने की जरूरत नहीं, सब कनेक्टेड है अपना। हाँ एंड इधर साथ ही साथ आप ग्रोसरी शॉपिंग भी कर सकते हो। पूरा फुली लोडेड गैस स्टेशन है। अब आपको मिलवाते हैं गुरप्रीत भाई से। सो हेलो एवरीवन, मैं आया हूँ अटलांटा जॉर्जिया के एक गैस स्टेशन में विच इज कॉल्ड पायलट। यहाँ पे सारे ट्रक ड्राइवर्स पार्क करते हैं एंड यहाँ पे हमारी मुलाकात हो रही है गुरप्रीत भाजी से। हाय गुरप्रीत, थैंक यू सो मच सानू मौका देने ली। तुसी कित्थों हो? मैं भाई इत्थों कैलिफोर्निया एलए। एलए? हाँ जी। तो तुसी कितनी देर तो ट्रक चला रहे हो? मैंने हो गया 2.5 साल के करीब। ओ वाह वाह यार, बहुत बढ़िया। तो मतलब तुसी कितना स्टार्ट की थी जर्नी? जिन्होंने नहीं पता, गुरप्रीत भाजी डोंकी लगा के हरियाणा तो सीधा आए अमेरिका। बहुत ही स्ट्रगलिंग जर्नी होती है। मैंने वीडियो भी बनाई हुई है पहले कि डोंकी की स्ट्रगल बहुत ज्यादा होती है। हम आपसे पूछेंगे, पर आप थोड़ा बताना कि अपने ट्रक के बारे में थोड़ा दिखा सकते हो पहले। हाँ ट्रक, हाँ देखो ये साडा ट्रक आ। गुरप्रीत कैलिफोर्निया इंडिया तू, मैं पटियाले तू। बाकी मेरा गाना भी आ रहा है थोड़े टाइम तक, उम्मीद है तुहानू पसंद आएगा। हाँ जी जरूर, आप शेयर करांगे। हाँ जी हाँ जी हाँ जी जी। तो हाँ जी दिखा सकते हो? हाँ हूँ एम्प्टी आ जिदा। हाँ जी हाँ जी हाँ जी, हूँ जिदा खाली है। हाँ इदा ही देख सकते। मतलब तुसी जॉर्जिया आए कैलिफोर्निया? हाँ, तो मैं लोड लेके आया सी, मैं ड्रॉप करता। गुरप्रीत भाजी का सामान यहीं पे आएगा और यहीं पे ट्रक से आएगा? नहीं नहीं मैं पिक करन जाना है। अच्छा, आपने कहा कोई लोकेशन भेज देंगे मेनू, जिद्दां एड्रेस देंगे ना, तो फिर मैं उत्थे जाके चकांगा। ओके, तो कंपनी आपको बताती है कहाँ से सामान लेना है? कंपनी दस दी। हाँ जी ओके, कंपनी दस दी। हाँ जी, उन ट्रक से बैठ सकते हैं प्लीज? हाँ, ट्रक जी। हम दोनों उधर से आएंगे। बहुत ही बड़ा ट्रक है यार। तो स्टार्ट करते हैं आपकी इंट्रोडक्शन से। तो आपने कब सोचा कि यूएस आके आपको क्या करना चाहिए, क्या बनना चाहिए? तो कब प्लान बना आपका यूएस आने का? मैं उदो इंडिया ही मैं स्टडी करता ही ना। हाँ जी हाँ जी। तो फिर मैं आईएलटीएस भी किया, ते फिर बैंड मेरे 6 आई ही, पर मेनू वीजा नहीं मिलिया, ना कनाडा दा मिलिया ही ते ना मेनू लंदन दा मिलिया ही। तो तुसी 12th खत्म करन तों बाद? हां जी 12th खत्म करन तों बाद मैं बीएससी कीती ही, 2 साल बीएससी चलाए। हां जी हां जी। फिर आफ्टर दैट मेरा प्लान बन गया बाहर आंदा,
ਤੇ ਫਿਰ ਮੈਂ ਆਇਲਸ ਕਰ ਲਿਆ ਫਿਰ ਵੀਜ਼ਾ ਨਹੀਂ ਮਿਲਿਆ ਹੈਗਾ ਤੇ ਫਿਰ ਮੇਰੇ ਡੈਡ ਇਟਲੀ ਰਹਿੰਦੇ ਆ ਉੱਦਾਂ ਸਰਦਾਰ ਦਰਬਾਰਾ ਸਿੰਘ ਜੀ ਮੇਰੇ ਡੈਡ ਦਾ ਨਾਂ ਆ ਅਤੇ ਉਹ ਇੰਡੀਆ ਇਟਲੀ ਰਹਿੰਦੇ ਆ ਪੈ ਅਤੇ ਫਿਰ ਉਹਨਾਂ ਨੇ ਮੈਨੂੰ ਇੰਡੀਆ ਆਏ ਸੀ ਮੈਂ ਕਿਹਾ ਡੈਡ ਵੀ ਜਾਣਾ ਸਾਰੇ ਹੀ ਜਾਂਦੇ ਆ ਜਦੋਂ ਤੁਹਾਨੂੰ ਪਤਾ ਪੰਜਾਬੀ ਸਾਰੇ ਬਾਹਰ ਹੀ ਆਉਂਦੇ ਆ ਫਿਰ ਮੈਂ ਲਾ ਤਾ ਪਾਸਪੋਰਟ ਡੋਂਕੀ ਬੜੀ ਚੱਲਦੀ ਵੀ ਸਾਡੇ ਉਦੋਂ ਪੰਜਾਬ ਤੋਂ ਲਾਇਆ ਹਾਂ ਡੋਂਕੀ 'ਚ ਸਕੈਮ ਬਹੁਤ ਕਰਦੇ ਆ ਲੋਕ ਹਾਂਜੀ ਹਾਂਜੀ ਪਰ ਉਹ ਆਪਣੇ ਬੰਦੇ ਜਾਣਕਾਰ ਹੀ ਉਹਨਾਂ ਦੇ ਥਰੂ ਸਾਰੇ ਮੇਰੇ ਫਰੈਂਡਸ ਆਏ ਸੀ ਨਾ ਅੱਛਾ ਪਹਿਲਾਂ ਉਹ ਏਜੰਟ ਦੇ ਥਰੂ ਅਤੇ ਫਿਰ ਆਪਾਂ ਵੀ ਆ ਗਏ ਜਿੱਦਾਂ ਮੈਂ ਪਾਸਪੋਰਟ ਦਿੱਤਾ ਮੈਂ ਕਿਹਾ ਵੀ ਘਰ ਚਲੇ ਕਹਿੰਦੇ ਉਹ ਕਹਿੰਦੇ ਵੀ 3-4 ਦਿਨ ਲੱਗਣੇ ਆ ਤੁਹਾਡੇ ਅਤੇ ਆ ਜਾਏਗਾ ਤੁਹਾਡਾ ਵੀਜ਼ਾ ਦਿੱਲੀ ਪਹੁੰਚ ਜਾਓ ਅਸੀਂ ਕਿਹਾ ਠੀਕ ਆ ਅਤੇ ਮੈਂ ਤਾਂ ਆਪਣਾ ਟੂਰ ਨਾਲ ਵੀ ਆਪਣੇ ਫਰੈਂਡ ਸਰਕਲ 'ਚ ਇੰਜੋਏ ਕਰਦਾ ਪਿਆ ਸੀ ਉਹਨਾਂ ਦਾ ਫੋਨ ਆ ਗਿਆ ਵੀ ਕਹਿੰਦੇ ਵੀ ਆ ਜਾ ਤੇਰਾ ਦਿੱਲੀ ਪਹੁੰਚ ਜਾ ਤੇਰਾ ਵੀਜ਼ਾ ਲੱਗ ਗਿਆ ਮੈਂ ਕਿਹਾ ਠੀਕ ਆ ਅਤੇ ਫਿਰ ਉਹਨਾਂ ਨੇ ਮੈਨੂੰ ਫਿਰ ਦਿੱਲੀ ਤੋਂ ਚਾੜਿਆ ਦਿੱਲੀ ਤੋਂ ਮਾਸਕ ਆਪਣਾ ਦਿੱਲੀ ਤੋਂ ਮਾਸਕੋ ਦਿੱਲੀ ਤੋਂ ਮਾਸਕੋ ਹਾਂ ਜਿਹੜਾ ਬਾਈ ਏਅਰ ਆਈਆਂ ਜਿਹੜੇ ਫਲੈਟਾਂ ਮਾਸਕੋ ਮਾਸਕੋ ਟੂ ਮਿਲਾਨ ਮਿਲਾਨ ਤੋਂ ਫਿਰ ਸਾਊ ਪੋਲੋ ਟੂ ਇਕਵਾਡੋਰ ਫਿਰ ਵਹਾਂ ਲੈਂਡ ਕਰ ਗਿਆ ਥਾ ਜਹਾਜ਼ ਤੋਂ ਵੋ ਸਾਰਾ ਟ੍ਰਾਂਜ਼ਿਟ ਥਾ ਹਾਂ ਹਾਂ ਤਬ ਤੱਕ ਫਿਰ ਵਹਾਂ ਸੇ ਫਿਰ ਹਮਾਰਾ ਜੈਸੇ ਸਫ਼ਰ ਸ਼ੁਰੂ ਹੋ ਗਿਆ ਵੀ ਕਹਿਤੇ ਹਾਂ ਵੀ ਜੈਸੇ ਪੰਜਾਬੀ ਕਹਿ ਦਿੰਦੇ ਨੇ ਵੀ ਜਿੱਦਾਂ ਵੀ ਪੈਸੇ ਦੇ ਕੇ ਮੌਤ ਖਰੀਦੀ ਉੱਥੋਂ ਸਟਾਰਟ ਹੋ ਗਿਆ ਸਾਡਾ ਸਫ਼ਰ ਫਿਰ ਜਿੱਦਾਂ ਫਿਰ ਉੱਥੋਂ ਸਾਨੂੰ ਫਿਰ ਉਹਨਾਂ ਨੇ ਇੱਕ ਵਾਹੀਕਲ ਤੋਂ ਭੇਜਿਆ ਕਵਿਟੋ ਬੱਸ ਦੇ ਬਾਈ ਬੱਸ ਕਿੱਥੇ ਕਵਿਟੋ ਹਾਂ ਉੱਥੇ ਹਾਂ ਉੱਥੇ ਭੇਜਿਆ ਸਾਨੂੰ ਫਿਰ ਉੱਥੋਂ ਫਿਰ ਕਵਿਟੋ ਤੋਂ ਫਿਰ ਸਾਨੂੰ ਭੇਜਿਆ ਕਾਲੀ ਬਾਈ ਬੱਸ ਹਾਂ ਕਾਲੀ ਇੱਕ ਆਉਂਦਾ ਸ਼ਹਿਰ ਆਉਂਦਾ ਵਿੱਚ ਕੋਈ ਤੇ ਫਿਰ ਕਾਲੀ ਤੋਂ ਬਾਅਦ ਸਾਨੂੰ ਟਰਬੋ ਭੇਜਿਆ ਬਾਈ ਬੱਸ ਟਰਬੋ ਹੈ ਜਹਾਂ ਹੈ ਵੀ ਜੋ ਕਪੂਰਗਾਨਾ ਕਾ ਸਮੁੰਦਰ ਸੁਣਾ ਹੈ ਆਪਣੇ ਵੀ ਵੋ ਕਿਸ਼ਤੀ ਬਾਈ ਸ਼ਿਪ ਆਤੇ ਹੈ ਜਹਾਂ ਸੇ ਲੋਗ ਦੋ ਨੰਬਰ ਮੇ ਉਹ ਵੀ ਇਕਵਾਡੋਰ ਕੇ ਪਾਸ ਹੈ ਹਾਂ ਉਸਕੇ ਪੈਨਮਾ ਕੇ ਪਾਸ ਹਾਂਜੀ ਓ ਤੇ ਵਹਾਂ ਟਰਬੋ ਫਿਰ ਟਰਬੋ ਹਮਾਰੇ ਲਗੇ 31 ਡੇਜ਼ ਲਗੇ ਥੇ ਵਹਾਂ ਪਰ ਕਿਉਂਕਿ ਆਗੇ ਐਂਟਰੀ ਨਹੀਂ ਦੇ ਰਹੇ ਥੇ ਹਮੇ ਤੋ ਵਹੀਂ ਪੇ ਰੁਕਣਾ ਪੜਾ ਹਾਂ ਫਿਰ ਰੁਕਣਾ ਪੜਾ ਤੋ ਸੋਏ ਕਹਾਂ ਪੇ ਫਿਰ ਵਹਾਂ ਹੋਟਲ ਦੀਏ ਥੇ ਉਹਨੇ ਡੋਂਕਰ ਕਾ ਇੰਤਜ਼ਾਮ ਥਾ ਸਾਰਾ ਹਾਂਜੀ ਵਹਾਂ ਉਹ ਬਹੁਤ ਖਰਾਬ ਹੈ ਵਹਾਂ ਮਾਫੀਆ ਪਵਾ ਦਿੱਤੇ ਹੈ ਜੈਸੇ ਸਭ ਸੇ ਜ਼ਿਆਦਾ ਸਟਰਗਲ ਕਬ ਕਹਾਂ ਤੱਕ ਕਹਾਂ ਪੇ ਥੀ ਸਟਰਗਲ ਕੀ ਸਟਾਰਟਿੰਗ ਵਹਾਂ ਸੇ ਹੋਈ ਜਬ ਹਮ ਸਮੁੰਦਰ ਮੇ ਕਿਸ਼ਤੀ ਪੇ ਬੈਠੇ ਥੇ ਬੋਟ ਮੇ ਇਕਵਾਡੋਰ ਸੇ ਹਾਂ ਟਰਬੋ ਸੇ ਕਪੂਰਗਾਨਾ ਸਮੁੰਦਰ ਮੇ ਪਾਰ ਕਰਨਾ ਥਾ ਮੈਨੇ ਬਾਈ ਸ਼ਿਪ ਜਾਣਾ ਥਾ ਫਿਰ ਬਾਈ ਸ਼ਿਪ ਗਏ ਸੋ ਦੋ ਵਾਰ ਹਮਾਰੀ ਸ਼ਿਪ ਨਾ ਜੈਸੇ ਵੀ ਜੈਸੇ ਟਰਨ ਓਵਰ ਲੈ ਗਈ ਥੀ ਐਸੇ ਪਰ ਹਮ ਬਚ ਗਏ ਜੋ ਹਮਾਰੇ ਸੇ ਬੈਕ ਵਾਲੀ ਕਿਸ਼ਤੀ ਥੀ ਨਾ ਉਸਮੇ 36 ਪੈਸੇਂਜਰ ਥੇ ਵੋ ਸਭੀ ਡੇ ਖਤਮ ਹੋ ਗਏ ਓ ਮਾਈ ਗੋਸ਼ ਹਾਂ ਪਰ ਹਮ ਬਸ ਭਗਵਾਨ ਕੀ ਮਿਹਰ ਸੇ ਹਮ ਬਚ ਗਏ ਤੋ ਫਿਰ ਉਸਕੇ ਬਾਅਦ ਮੈਕਸੀਕੋ ਪਹੁੰਚੇ ਮੈਕਸੀਕੋ ਨਹੀਂ ਉਸਕੇ ਬਾਅਦ ਫਿਰ ਹਮ ਪਨਾਮਾ ਪਹੁੰਚੇ ਪਨਾਮਾ ਕਾ ਜੰਗਲ ਕਰੋਸ ਕੀਆ 7 ਡੇਜ਼ ਮੇ ਹਮਨੇ ਜੰਗਲ ਕਰੋਸ ਕੀਆ ਥਾ ਬਾਈ ਜੈਸੇ ਵੀ ਪੈਦਲ ਹੀ ਜੈਸੇ ਵੋ ਮੂਵੀ ਹੈ ਨਾ ਆਜਾ ਮੈਕਸੀਕੋ ਚਲੀਏ ਆਜਾ ਮੈਕਸੀਕੋ ਚਲੀਏ ਹਾਂ ਉਸਮੇ ਸਭ ਕੁਛ ਸਹੀ ਹੈ ਉਹਨਾਂ ਨੇ ਦਿਖਾਇਆ ਪਰ ਵੋ 70% ਹੈ ਹਮਾਰੇ ਸਾਥ ਉਹ ਟਫ ਹੋਇਆ ਹੈ ਜੈਸੇ ਹਾਂ ਉਸਮੇ 100% ਨਹੀਂ ਦਿਖਾਇਆ ਮੂਵੀ ਮੇ ਪਰ ਹਾਂ ਵੈਸੇ ਹੀ ਹੈ ਸੇਮ ਫਿਰ ਉਸਕੇ ਬਾਅਦ ਪੈਨਮਾ ਕੇ ਜੰਗਲੋਂ ਕੇ ਬਾਅਦ ਪਨਾਮਾ ਜੰਗਲ ਕੇ ਬਾਅਦ ਹਮ ਗਏ ਕੋਸਟਰੀਕਾ ਬਾਈ ਬੱਸ ਹਾਂ ਪਹਿਲਾਂ ਪਨਾਮਾ ਪਹੁੰਚੇ ਪਹਿਲਾ ਕੈਂਪ ਲਗਾਇਆ ਹਮਨੇ ਫਿਰ ਹਮਨੇ ਥਰਡ ਕੈਂਪ ਲਗਾਇਆ ਫਿਰ ਉਸਕੇ ਬਾਅਦ ਹਮ ਗਏ ਕੋਸਟਰੀਕਾ ਬਾਈ ਬੱਸ ਫਿਰ ਬਾਈ ਬੱਸ ਕੇ ਬਾਅਦ ਫਿਰ ਹਮ ਕੋਸਟਰੀਕਾ ਸੇ ਹਮ ਆਏ ਨਿਕਾਰਾਗੋ ਬਾਈ ਬੱਸ ਨਿਕਾਰਾਗੋ ਫਿਰ ਉਸਕਾ ਜੰਗਲ ਪਾਰ ਕੀਆ ਹੋਂਡਰਸ ਫਿਰ ਹੋਂਡਰਸ ਕਾ ਜੰਗਲ ਪਾਰ ਕਰਕੇ ਹਮ ਗਵਾਟਾਮਾਲਾ ਪਹੁੰਚੇ ਹਾਂ ਫਿਰ ਗਵਾਟਾਮਾਲਾ ਕੇ ਬਾਅਦ ਹਮ ਆਏ ਟਾਪਾਚੂਲਾ ਹਮ ਹਕੀਮੀ ਹੋਟਲ ਮੇ ਪਹੁੰਚੇ ਥੇ ਮੈਕਸੀਕੋ ਮੇ ਤੋ ਹਰ ਜਗ੍ਹਾ ਪੇ ਪਾਸਪੋਰਟ ਪੁੱਛਤੇ ਹੈ ਮਤਲਬ ਨਹੀਂ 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 ਉਹ ਐਸੇ ਹੀ ਉਹਨਾਂ ਨੇ ਰਾਤ ਕੋ ਕ੍ਰੋਸ ਕਰਾ ਦਿਆ ਥਾ ਬਾਰਡਰ ਹਮੇ ਫਿਰ ਆਫਟਰ ਦੈਟ ਹਮ ਵਹਾਂ ਸੇ ਫਲੈਟ ਹਮ ਕੈਂਪ ਲਗਾ ਕੇ ਫਿਰ ਕੰਟਰੀ ਆਊਟ ਮਿਲਾ ਵਹਾਂ ਸੇ ਫਿਰ ਉਹਨਾਂ ਨੇ ਮੈਕਸੀਕੋ ਸਿਟੀ ਕੀ ਹਮਾਰੀ ਫਲੈਟ ਕਰਾਈ ਏਜੰਟ ਨੇ ਫਿਰ ਹਮ ਆ ਗਏ ਬਾਰਡਰ ਕ੍ਰੋਸ ਕਰ ਕਰ ਜਹਾਂ ਆਪਕਾ ਪਾਸਪੋਰਟ ਆਪਕੇ ਸਾਥ ਹੀ ਥਾ ਨਹੀਂ ਪਾਸਪੋਰਟ ਤੋ ਹਮ ਵਹਾਂ ਹੀ ਰਹਿ ਗਿਆ ਜੰਗਲ ਮੇ ਹਾਂ ਪਨਾਮਾ ਜੰਗਲ ਜੁੰਗਲ ਮੇ ਕੱਪੜੇ ਵੀ ਸਭ ਕੁਛ ਵਹਾਂ ਹੀ ਰਹਿ ਗਿਆ ਥਾ ਹਮ ਬਸ ਐਸੇ ਹੀ ਆਏ ਥੇ ਪਾਸਪੋਰਟ ਕੇ ਬਿਨਾ ਕੈਸੇ ਸਾਰੇ ਬਾਰਡਰਸ ਮਤਲਬ ਐਸੇ ਹੀ ਕਰਦੇ ਆ ਜੀ ਏਜੰਟੋ ਕੀ ਸੈਟਿੰਗ ਹੋਤੀ ਹੈ ਆਪਣੇ ਆਪ ਪਾਸਪੋਰਟ ਕੇ ਬਿਨਾ ਮਤਲਬ ਆਪਕੋ ਅਗਰ ਪਾਸਪੋਰਟ ਹੋਤਾ ਤੋ ਕਿਆ ਬੈਟਰ ਹੋਤਾ ਅਗਰ ਵੀ
पता नहीं जी, ये नहीं है, हमने हम आपको एजेंटों ने कहा था पासपोर्ट फेंक देना है। बस तो पासपोर्ट फाड़ते तभी तो असाइलम के लिए एलिजिबल होते हो, आपको पता नहीं है, इनको पता नहीं कहाँ से आए। तो ये होता है वो। तो फिर मेक्सिको से आप कौन से शहर एंटर किए यूएस के? मेक्सिको से हम, मैंने तिजवाना से एंट्री मारी थी। ओके, तो आपने तिजवाना मतलब सैन डिएगो के नीचे कैलिफोर्निया में आपने क्रॉस किया? हाँ, वहाँ क्रॉस किया। तो वो तो बहुत ही ज्यादा मॉनिटर बॉर्डर है। हाँ जी, हाँ जी, वहाँ से क्रॉस करवा दिया। वो तो वहाँ की, तो वहाँ पे तो वॉल भी लगी हुई है। हाँ, दो साल पहले भी वॉल थी जब। हाँ जी, हाँ जी, मतलब मैंने 6 साल पहले किया था क्रॉस। 6 साल पहले किया था। बट ट्रकिंग बिजनेस में अभी 2-2.5 साल ही हुए हैं। पहले मैं स्टोर पर काम करता था ना जब आया था। हाँ जी, हाँ जी। तो आपने क्रॉस कैसे किया, मतलब इतना ऊंचा? तो जंप कर गए थे हम, कितनी देर तक उनके आपके कैंप में रहे? उनके कैंप में मैं 17 दिन में रहा था। चौकी में, एक चौकी आती है ना बॉर्डर पे, उसको चौकी बोलते हैं। वहाँ 17 दिन वहाँ। फिर उसके बाद हमें जेल हुई थी, विक्टरविले जेल। मैंने 57 डेज में जेल में रहा था। जेल में भी? हाँ, सीधा असाइलम नहीं देते इसलिए। उन्होंने हमें वो दी थी ना पनिशमेंट, भी आपने बाल जंप किया। ऐसा भी करते हैं? ऐसा करते हैं। तो जेल करके फिर आपको असाइलम देते हैं? फिर उसके बाद हमें 57 डेज मैंने जेल कट्टी ही उठे। फिर उसके बाद मैं अपना कैंप में चला गया था, अटलांटो जॉर्जिया में। अटलांटा, यहाँ पे? हाँ, अटलांटा। अटलांटा में क्यों? उन्होंने खुद भेजा? हाँ, उन्होंने खुद भेजा था बाय मतलब बस। बस, बस भेजा, बस 20 घंटा। हाँ। तो ये जो जेल उन्होंने जो भेजी, आप लॉयर रख के जेल से बच नहीं सकते थे क्या? हाँ, लॉयर किया था, पर लॉयर की तब तक नहीं सुनते जब तक हम कैंप में हमारे बयान नहीं पास हो जाते, जैसे हमारी इंटरव्यू नहीं पास हो जाती, तब आफ्टर दैट है उसका भी वर्क लॉयर का। लॉयर का जो सारा पैसा वो एजेंट ने किया था? नहीं नहीं नहीं, वो यू नो एजेंट का काम तब तक ही वहां तक ही होता है, द्वार तक। हाँ। बाकी खुद किया। तो आपके पास तो कपड़े? हाँ। सब कुछ, पासपोर्ट, कुछ भी नहीं था। हाँ। वहाँ पर न्यू मेक्सिको में हमें कपड़े दिला दिए थे उन्होंने नवे। तो कैसे मतलब लॉयर के पैसे कैसे इकट्ठे किए आपने, मतलब अगर आप? वो इंडिया से ही करे थे। तो खाना पीना कैसे मतलब मेक्सिको में पहुंचे? खाना मतलब खाना इंडियन फूड तो मिलता नहीं है, बस चिकन होता है और राइस होते हैं, जस्ट बीन, और वो बीन होते हैं ब्लैक बीन, दैट्स इट। और पूरे डोंकी प्रोसेस में? हाँ, पूरी डोंकी प्रोसेस में तो खाना मिला ही नहीं है कभी। बिस्कुट और चने वगैरह हम इंडिया से लेकर आए थे, थोड़े से वो बचे थे बस, ऐसे ही। मतलब कहने का मतलब भी 4 महीने हमने भी मतलब फूड नहीं अच्छे से खाया। हाँ जी। और आपके साथ कितने लोग थे मतलब जो सेफली कर पाए? सेफली जिन्हों ने किया आही सारे 36 मुंडे ही जड़े आ गए सी आपा। हाँ, नाल किन्ने सी शुरुआत? 37 सी अपने, एक मुंडे की डेथ हो गई ही जंगल च। खाना नहीं उन्दे, उन्दी लात ते कोई फ्रैक्चर जी आ गया ही समथिंग, फिर उन्दे कुछ चला नहीं गया फिर उन्दे करके। बॉर्डर पे तो बहुत अनसेफ होता है वहाँ पे, तो मतलब लोग मतलब जैसे कि वो कहते हैं कि मतलब कहते हैं कि आपको पता है कि जैसे कि मैंने जितनी कहानियां पढ़ी है वो कहते हैं कि आपकी किडनी निकाल के लाखों में भेज देते हैं। यूएस में $1,00,000 से ऊपर बिकती है। सम टाइम हो जाता है किसी के साथ, पर ऐसा नहीं है मतलब। हाँ। होता है मतलब, मैंने कहानियां बहुत सुनी है, डर लगता है। हाँ जी, हाँ जी, पर उतना टफ है काम। तो फाइनली जब आप यूएस में आए, तो ये पिछले 5-6 सालों में आपने क्या किया, कैसे आप इतने लायक बने कि आप एक ट्रक अफोर्ड कर पाओ? क्योंकि मैं शरीर मेरा बहुत माड़ा हो गया ही जो मैं डोंकी ला गया ही, तो मेनू कोई काम तो नहीं लाता ही। भाई शिंदे भाई ने फिर अपनी बांह फड़ी, अज भी अपने उदा ही खड़े ने जिदा पहले दिन तू ही। आपका इम्यून सिस्टम इतना डाउन हो जाता है कि एनर्जी नहीं बचती। सही गल। कितना टाइम लगा आपको रिकवर होने में? 4 महीने के बाद बॉर्डर क्रॉस करने में 4 महीने लगे थे ना? बॉर्डर क्रॉस करने दे। हाँ, फिर इतने मैंनू लगे, इतने भी 3 महीने का प्रोसेस ही, 3-3.5 महीने इतने लग गए। सो 7 मंथ्स? हाँ, 7 मंथ। सो 4 महीने बॉर्डर क्रॉस करने में, 3 मंथ्स उसके बाद फिर हम आए यूएसए में। बहुत स्ट्रगल है, लोग कहते हैं पंजाब में आसान है। हाँ जी, हाँ जी। पता, मैं चंडीगढ़ भी गया, उधर टैक्सी वाला कहता है कि इधर कुछ नहीं मिलता, हमें 200 रुपए मिल रहा है एयरपोर्ट से छोड़ने का। सही, मैं डोंकी लगा के चले जाऊं इससे अच्छा। पर नहीं यार, उत्थे जिन्ना मैं कहना भी बढ़िया है, जिन्नी को उत्थे आ गई अपने मां-प्यो दे नाल
ਤੇ ਵਧੀਆ ਜੀ ਉੱਥੇ ਠੀਕ ਆ ਬਿਲਕੁਲ ਬਿਲਕੁਲ ਹਾਂਜੀ ਜੇ ਆਣਾ ਪਰ ਸੇਫ ਰਾਸਤੇ ਆਏ ਜਿਵੇਂ ਸਿੱਧਾ ਆਏ ਕੋਈ ਜਗਾੜ ਜਿਹਾ ਲਾ ਕੇ ਪਰ ਉੱਦਾਂ ਨਾ ਆਏ ਡੋਂਕੀ ਲਾ ਕੇ ਨਾ ਆਏ ਡੋਂਕੀ ਤੇ ਬੜਾ ਟਫ ਆ ਬਹੁਤ ਟਫ ਹੈ ਬਹੁਤ ਟਫ ਬਹੁਤ ਜ਼ਿਆਦਾ ਕਿਉਂਕਿ ਅੱਜ ਆਪਾਂ ਜੇ ਕਿਸੇ ਨੂੰ ਸਮਝਾਵਾਂਗੇ ਨਾ ਵੀ ਅਸੀਂ ਇੱਥੇ ਪਹੁੰਚ ਗਏ ਹਾਂ ਤੇ ਤੁਸੀਂ ਨਾ ਆਇਓ ਅਗਲਾ ਬੰਦਾ ਕਹਿੰਦਾ ਵੀ ਸਾਲਾ ਆਪ ਪਹੁੰਚ ਗਿਆ ਸਾਨੂੰ ਨਹੀਂ ਆਉਣ ਦਿੰਦਾ ਬਿਲਕੁਲ ਬਿਲਕੁਲ ਪਰ ਆਪਣੀ ਕਿਉਂਕਿ ਆਪਾਂ ਤੇ ਸਾਰਿਆਂ ਨੂੰ ਸਮਝਾ ਹੀ ਸਕਦੇ ਹਾਂ ਉਹਨਾਂ ਨੇ ਕਰਨੀ ਆਪਣੀ ਮਰਜ਼ੀ ਆ ਬਿਲਕੁਲ ਜਦੋਂ ਆਪ ਦੇਖੋ ਸਟਰਗਲ ਤਾਂ ਪਤਾ ਚੱਲਦੀ ਹੈ ਦੇਖਣਾ ਆਸਾਨ ਹੈ ਕਰਨਾ ਮੁਸ਼ਕਿਲ ਕਰਨਾ ਬੜਾ ਮੁਸ਼ਕਿਲ ਆ ਸਾਨੂੰ ਵੀ ਮੁੰਡੇ ਕਹਿੰਦੇ ਸੀ ਸਾਡੇ ਨਾਲ ਦੇ ਪਹਿਲਾਂ ਜਿਹੜੇ ਆਏ ਸੀ ਮੁੰਡੇ ਵੀ ਆਇਓ ਨਾ ਇੱਥੇ ਡੋਂਕੀ ਲਾ ਕੇ ਨਾ ਆਇਓ ਉੱਦਾਂ ਆਜੋ ਉੱਦਾਂ ਵਧੀਆ ਸਿਸਟਮ ਹੈ ਪਰ ਅਸੀਂ ਕਹਿੰਦੇ ਸੀ ਚੱਲ ਦੇਖਦੇ ਹਾਂ ਪਰ ਅਸੀਂ ਟਰਾਈ ਕੀਤੀ ਨਹੀਂ ਮਿਲਿਆ ਵੀਜ਼ਾ ਫਿਰ ਅਸੀਂ ਦੂਜਾ ਹੀ ਰਾਹ ਅਪਣਾਉਣਾ ਪਿਆ ਹਾਂਜੀ ਕਈ ਬੰਦਿਆਂ ਨੂੰ ਮਜਬੂਰੀ ਮਾਰੇ ਆਉਣਾ ਪੈਂਦਾ ਕਈ ਸ਼ੌਂਕ ਨਾਲ ਹੀ ਆ ਜਾਂਦੇ ਨੇ ਸੋ ਫਿਰ ਤਾਂ ਕਰਕੇ ਆਹ ਚੀਜ਼ਾਂ ਨੇ ਬਿਲਕੁਲ ਬਿਲਕੁਲ ਹਾਂਜੀ ਹਾਂਜੀ ਤੇ ਕਿੰਨਾ ਪੈਸਾ ਲੱਗਦਾ ਟੋਟਲ ਜੇ ਮਤਲਬ ਆਪਣੀ ਜਾਨ ਪਹਿਚਾਣ ਹੋਏ ਹਾਂ ਵੀ ਜੇ ਡੋਂਕੀ ਲਾਣੀ ਪਹਿਲਾਂ ਉਸ ਟਾਈਮ ਤੇ ਸਾਡੇ 18 ਲੱਖ ਰੁਪਿਆ ਰੇਟ ਸੀ ਹੁਣ ਤੇ 50 ਲੱਖ ਤੇ ਨਹੀਂ ਹੁੰਦਾ 50-60 ਲੱਖ ਹੁਣ ਸਿੱਧੇ ਆ ਫਲੈਟਾਂ ਦੇ ਸਿੱਧਾ ਮੈਕਸੀਕੋ ਤੇ ਫਿਰ ਮੈਕਸੀਕੋ ਤੋਂ ਐਂਟਰੀ ਮਾਰਦੇ ਹੁਣ ਈਜ਼ੀ ਹੋ ਗਿਆ ਹੁਣ ਉਹ ਡੋਂਕੀ ਨਹੀਂ ਰਹਿ ਗਈ ਪਹਿਲਾਂ ਵਾਲੀ ਹੁਣ ਪੈਸਾ ਲੱਗ ਜਾਂਦਾ ਤੇ ਪਰ ਉਦਾਂ ਵਧੀਆ ਹੋ ਜਾਂਦਾ ਬਹੁਤ ਮਹਿੰਗਾ ਉਦੋਂ ਤੇ ਸਸਤਾ ਸੀ ਹਾਂ ਕਾਫੀ ਲੋਕਾਂ ਦਾ ਦੇਖਾ ਯੂਕੇ ਸੇ ਵੀ ਆਤੇ ਹੈ ਪਹਿਲੇ ਯੂਕੇ ਜਾਤੇ ਹੈ ਕਿਉਂਕਿ ਵਹਾਂ ਆਇਲਟਸ ਕੀ ਜ਼ਰੂਰਤ ਨਹੀਂ ਹੈ ਇਤਨਾ ਤੋ ਯੂਕੇ ਸੇ ਫਿਰ ਮੈਕਸੀਕੋ ਆ ਜਾਤੇ ਹੈ ਹਾਂ ਯੂਕੇ ਕਾ ਕੀ ਹੁੰਦਾ ਹੈ ਯੂਕੇ ਕਾ ਵੀ ਜੇਈ ਪ੍ਰੋਸੈਸ ਹੈ ਵਹਾਂ ਕੋਈ ਏਜੰਟ ਹਾਇਰ ਕਰ ਲੈਤੇ ਹੈ ਜੀ ਵਹਾਂ ਸੇ 13-14 ਲੱਖ ਮੇ ਆ ਜਾਤੇ ਹੈ ਯਹਾਂ ਯੂਰਪ ਸੇ ਵੀ ਸੇਮ ਹੀ ਹੈ ਹਾਂਜੀ ਐਸੇ ਹੀ ਕਰਤੇ ਹੈ ਆਲਮੋਸਟ ਸਾਰੇ ਪੰਜਾਬੀ ਯੂਰਪ ਛੱਡ ਕੇ ਆ ਗਏ ਨੇ ਪੱਕੇ ਪੇਪਰ ਵੀ ਆਪਣੇ ਛੱਡ ਕੇ ਆ ਗਏ ਨੇ ਹਾਂਜੀ ਬਹੁਤ ਸਟਰਗਲ ਹੈ ਯਾਰ ਤੇ ਆਪਣਾ ਟਰੱਕ ਦਿਖਾਣਾ ਤੁਸੀਂ ਇੱਥੇ ਸੌਂਦੇ ਹੋ ਰੋਜ਼ ਹਾਂਜੀ ਹਾਂਜੀ ਇੱਥੇ ਮੈਂ ਸੌਂਦਾ ਇੱਥੇ ਦੋ ਬੈੱਡ ਹੈਗੇ ਦੋ ਬੈੱਡ ਨੇ ਹਾਂ ਮੈਂ ਨੀਚੇ ਵਾਲੇ ਤੇ ਹੀ ਸੌਂਦਾ ਗੂਟ ਕੜੀ ਵਗੈਰਾ ਜੋ ਵੀ ਜਿੱਦਾਂ ਹਾਂਜੀ ਤੇ ਉਹ ਆਪਣਾ ਮਾਈਕ੍ਰੋਵੇਵ ਆ ਗਰਮ ਕਰਨ ਵਾਸਤੇ ਲਾਏ ਆਪਾਂ ਤੇ ਇੱਧਰ ਚ ਮੇਰੇ ਕੱਪੜੇ ਆ ਜਿੱਦਾਂ ਲੰਬਾਰੀ ਆ ਟਰੱਕ ਪਾਰਕਿੰਗ ਲਾ ਲਈ ਇੱਥੇ ਨੀ ਕੋਈ ਛੇੜ ਸਕਦਾ ਆਪਾਂ ਨੂੰ ਹਾਂਜੀ ਸੇਫ ਆ ਉਦਾਂ ਟਰੱਕ ਲਾਈਫ ਵਧੀਆ ਹਾਂਜੀ ਉਦਾਂ ਕੰਮ ਟਰੱਕ ਵਾਲਿਆਂ ਦਾ ਕੰਮ ਸਲੋ ਹੋਇਆ ਹੁਣ ਨਵੇਂ ਡੇਜ਼ ਸਲੋ ਹੋਏ ਕੰਮ ਪਰ ਉਦਾਂ ਠੀਕ ਆ ਹਾਂਜੀ ਪਹਿਲਾਂ ਨਾਲੋਂ ਕੰਮ ਘਟਿਆ ਥੋੜਾ ਜਿਹਾ ਪਰ ਸਹੀ ਆ ਚੱਲੀ ਜਾਂਦਾ ਉਦਾਂ ਜਿੱਥੋਂ ਕਿਉਂਕਿ ਟਰੱਕ ਚਲਾਉਣਾ ਨਾ ਤੇ ਬੰਦੇ ਨੂੰ ਫਿਰ ਜਗਾੜ ਜਗੂੜ ਜਾਂ ਲਾ ਕੇ ਚਲਾਉਣਾ ਪੈਂਦਾ ਸਭ ਤੋਂ ਜ਼ਿਆਦਾ ਖਤਰਨਾਕ ਸੀ ਮੈਕਸੀਕੋ ਵਿੱਚ ਗਵਾਤੇਮਾਲਾ ਵਿੱਚ ਜਾਂ ਫਿਰ ਸ਼ਿਪ ਵਿੱਚ ਸ਼ਿਪ ਵਿੱਚ ਹੀ ਤੇ ਪਨਾਮਾ ਦਾ ਜੰਗਲ ਆਹ ਤੂੰ ਹੀ ਨਾ ਜਿਹੜਾ ਤੇ ਇੱਕ ਹੋਂਡਰਸ ਦਾ ਜੰਗਲ ਆ ਤਿੰਨ ਚੀਜ਼ਾਂ ਹੀ ਉੱਥੇ ਇੰਨੇ ਕੁ ਮਾਫੀਏ ਪਏ ਸਾਰੇ AK-47 ਲਿਆ ਕੇ ਮੱਥੇ ਤੇ ਧਾਰ ਲੈਂਦੇ ਸੀ ਕਿਸੇ ਨੂੰ ਮਾਰ ਦਿੰਦੇ ਸੀ ਚਪੇੜਾਂ ਵੀ ਕੱਢ ਪੀਸ ਕੀ AK-47 ਹਾਂਜੀ ਹਾਂਜੀ ਬੜੇ ਬੜੇ ਵੱਡੇ ਵੈਪਨ ਸੀ ਉਹਨਾਂ ਕੋਲ ਨਾ ਤੇ ਬਾਰਡਰ ਤੇ ਹਾਂਜੀ ਹਾਂਜੀ ਤੇ ਉਹ ਕੈਸੇ ਛੋੜਾ ਫਿਰ ਪੈਸੇ ਦੇਣੇ ਪੜੇ ਨਹੀਂ ਉਹਨਾਂ ਨੇ ਜਿੱਦਾਂ ਆਪੇ ਡੋਂਕਰਾਂ ਦੀ ਸੈਟਿੰਗ ਸੀ ਉਹੀ ਪਵਾਉਂਦੇ ਹੁੰਦੇ ਸੀ ਮਾਫੀ ਕਿਸੇ ਦੇ ਬੂਟ ਵਧੀਆ ਲੱਗ ਗਏ ਕਿਸੇ ਦੀ ਪੈਂਟ ਵਧੀਆ ਲੱਗ ਗਈ ਫਿਰ ਉਹ ਲੈਣ ਮਾਰਿਆ ਬਸ ਆਹੀ ਚੀਜ਼ਾਂ ਦਾ ਉਹਨਾਂ ਲਾਲਚ ਹੁੰਦਾ ਸੀ ਫੋਨ ਫਾਨ ਖੋਲਾਂ ਦੇ ਸੀ ਜਿਹਨਾਂ ਦੇ ਸਾਰੇ ਫੋਨ ਖੋਲੇ ਸੀ ਮੇਰਾ ਜੰਗਲ ਚ ਫੋਨ ਖੋਲਿਆ ਸੀ ਉਹਨਾਂ ਨੇ ਹਾਂ ਤੇ ਖਾਲੀ ਆਪਦੇ ਪੇਰੈਂਟਸ ਸੇ ਬਾਤ ਨਹੀਂ ਕੀ ਨਹੀਂ ਗੱਲ ਨਹੀਂ ਕੀਤੀ 7 ਦਿਨ ਮੇਰੀ ਗੱਲ ਨਹੀਂ ਸੀ ਹੋਈ ਘਰ ਓ ਹਾਂ ਹਾਂਜੀ ਹਾਂ ਪੇਰੈਂਟਸ ਦਾ ਪਤਾ ਨਹੀਂ ਬਸ ਆਹੀ ਚੀਜ਼ਾਂ ਦਾ ਪਤਾ ਨਹੀਂ ਕੌਣ ਕੀ ਆ ਬਿਲਕੁਲ ਬਿਲਕੁਲ ਹਾਂਜੀ ਬਹੁਤ ਜ਼ਿਆਦਾ ਹਾਂਜੀ ਤੇ ਹੁਣ ਜਦੋਂ ਤੁਸੀਂ ਆਪਣਾ ਜਿੰਨੇ ਪੈਸੇ ਲੱਗੇ ਹੁੰਦੇ ਨੇ ਨਾ ਫਿਰ ਉਹ ਲਾਣੇ ਹੁੰਦੇ ਨੇ ਤੁਹਾਨੂੰ ਪਤਾ ਹੀ ਬਿਲਕੁਲ ਬਿਲਕੁਲ ਲੋਨ ਤਾਰਨਾ ਪੈਂਦਾ ਹਾਂ
ਸੇਫ ਨਹੀਂ ਹੋਏ ਤੇ ਫਿਰ ਤੁਸੀਂ ਟਰੱਕ ਕਿਸੇ ਕੰਪਨੀ ਲਈ ਕੰਮ ਕਰਦੇ ਹੋ? ਹਾਂਜੀ ਹਾਂਜੀ। ਤੇ ਕਿੱਦਾਂ ਜੌਬ ਲੱਭੀ? ਇਹ ਵੀ ਕਿਸੇ ਪੰਜਾਬੀ ਦਾ? ਹਾਂ ਪੰਜਾਬੀ ਦਾ, ਆਪਣੇ ਦਾ। ਪਹਿਲਾਂ ਮੈਂ ਆਪਣੇ ਯਾਰ ਦੋਸਤ ਨਾਲ ਹੀ ਚਲਾਉਂਦਾ ਸੀ ਟਰੱਕ। ਅੱਛਾ ਅੱਛਾ। ਫਿਰ ਉਹਨਾਂ ਨਾਲ ਕੱਟ ਆਫ ਹੋ ਗਈ, ਕਿਉਂਕਿ ਇੱਥੇ ਸਾਰੇ ਤੁਹਾਨੂੰ ਪਤਾ ਹੀ ਆ ਵੀ ਇੱਥੇ ਨਾ ਕੋਈ ਕਿਸੇ ਦਾ ਨੀ ਹੈਗਾ। ਹਾਂਜੀ ਹਾਂਜੀ। ਇੱਥੇ ਲੋਕ ਸਾਰੇ ਹੋਰ ਹਿਸਾਬ ਦੇ ਨੇ, ਜਿੱਦਾਂ ਵੀ ਹਰ ਇੱਕ ਬੰਦਾ ਆਪਣੀ ਯਾਰੀਆਂ 'ਚ ਫਾਇਦੇ ਚੱਕਦਾ ਇੱਥੋਂ। ਤੇ ਮੈਂ ਆਹੀ ਗੱਲ ਇੱਕ ਸਲਾਹ ਦਾਂਗਾ ਵੀ ਸਾਰਿਆਂ ਨੂੰ ਵੀ ਘੱਟ ਆਪਣੇ ਯਾਰ ਦੋਸਤ ਬਣਾਓ ਇੱਥੇ ਅਮਰੀਕਾ 'ਚ ਖਾਸ ਕਰਕੇ। ਹਾਂਜੀ, ਪੰਜਾਬੀ ਪੰਜਾਬੀ ਤੇ ਕੰਮ ਨੀ ਆਉਂਦਾ? ਨਾ ਨਾ, ਆਹ ਕਹਾਵਤ ਹੁਣ ਬੜੀ ਪੁਰਾਣੀ ਹੋ ਗਈ। ਹਾਂ, ਮੈਂ ਆਹੀ ਸਲਾਹ ਦਾਂਗਾ ਵੀ ਜਿਹੜਾ ਤੁਹਾਡਾ ਵੀ ਤੁਹਾਨੂੰ ਲੱਗਦਾ ਵੀ ਮੌਕੇ ਤੇ ਤੁਹਾਡੀ ਪਿੱਠ ਕੱਜੇਗਾ, ਉਹ ਜਿਹੇ ਯਾਰ ਬਣਾਓ। ਇੱਥੇ ਗੱਲਾਂ ਵਾਲੇ ਤੇ ਬਥੇਰੇ ਨੇ, ਭਰਾ ਭਰਾ ਬਾਹਲੇ ਕਹਿੰਦੇ ਨੇ ਵੀ ਮੈਂ ਤੇਰਾ ਭਰਾ ਆ ਕਰ ਦਾਂਗਾ ਉਹ ਕਰ ਦਾਂਗਾ। ਸੋ ਕੋਈ ਨੀ, ਇੱਥੇ ਕਿਸੇ ਲਈ ਕਰਦਾ ਕੁਛ, ਆਪ ਹੀ ਕਰਨਾ ਪੈਂਦਾ। ਜੇ ਤੁਹਾਡੀ ਜੇਬ 'ਚ ਚਾਰ ਛਿੱਲੜ ਹੈਗੇ ਨੇ ਤੇ ਤੁਸੀਂ ਖਾ ਲਓ, ਜੇ ਨਹੀਂ ਹੈਗੇ ਤੇ ਫਿਰ ਚਾਹੇ ਤੁਸੀਂ ਭੁੱਖੇ ਬੈਠੇ ਰਹੋ, ਕਿਸੇ ਨੇ ਨੀ ਪੁੱਛਣਾ ਤੁਹਾਨੂੰ ਇੱਥੇ। ਆਹ ਸਿਸਟਮ ਆ ਜੀ। ਫਿਰ ਤਾਂ ਕਰਕੇ ਉਹ ਮੁੰਡਿਆਂ ਨਾਲ ਮੇਰੀ ਕੱਟ ਆਫ ਹੋ ਗਈ ਸੀ। ਫਿਰ ਉਸ ਤੋਂ ਬਾਅਦ ਫਿਰ ਆਪਾਂ ਜਿੱਦਾਂ ਫਿਰ ਆਪਣਾ ਕਰ ਲਿਆ। ਹਾਂਜੀ, ਹੁਣ ਮੈਂ ਫਿਰ ਦੂਜੀ ਜੋਬ 'ਚ ਲੈ ਲਈ ਆਪਣੀ। ਹਾਂਜੀ। ਤੇ ਟਰੱਕ ਡਰਾਈਵ ਕਰਨਾ ਤੁਹਾਨੂੰ ਸੌਖਾ ਲੱਗਦਾ ਕਿ? ਹਾਂਜੀ, ਟਰੱਕ ਸੌਖਾ, ਪਹਿਲਾਂ ਥੋੜ੍ਹਾ ਜਿਹਾ ਲੱਗਦਾ ਸੀ ਟਫ ਜਿੱਦਾਂ। ਹਾਂਜੀ ਹਾਂਜੀ, ਜਿਵੇਂ ਪਹਾੜੀ ਪੁੜੀ ਤੋਂ ਥੱਲੇ ਉਤਰਨਾ ਡਾਊਨ ਗ੍ਰੇਡ ਤੇ। ਹਾਂਜੀ ਹਾਂਜੀ, ਉਦੋਂ ਥੋੜ੍ਹਾ ਜਿਹਾ ਟਫ ਲੱਗਦਾ ਸੀ, ਹੁਣ ਤੇ ਈਜ਼ੀ ਆ ਸਾਰਾ ਕੁਛ। ਹਾਂਜੀ, ਤੇ ਮਤਲਬ ਕਰੂਜ਼ ਕੰਟਰੋਲ ਹੈਗਾ ਇਹ 'ਚ? ਹਾਂ, ਕਰੂਜ਼ ਕੰਟਰੋਲ ਹੈਗਾ। ਕਰੂਜ਼ ਕੰਟਰੋਲ ਆ, ਆਟੋ ਟਰੱਕ ਕੇ ਬਸ ਇੱਕ ਵਾਰੀ ਆਪਾਂ ਜਿੱਦਾਂ ਇੱਥੋਂ ਪਾਉਣਾ ਜਿੱਦਾਂ ਗੇਅਰ, ਆਹ ਡਰਾਈਵ ਲਿਖਿਆ, ਨਿਊਟਰਲ ਆ ਤੇ ਆਹ ਰਿਵਰਸ ਆ, ਅੱਗੇ ਪਿੱਛੇ ਇੱਥੋਂ ਹੀ ਹੋ ਜਾਣਾ ਬਸ। ਬਹੁਤ ਵਧੀਆ। ਤੇ ਬਾਕੀ ਉਦਾਂ ਹੀ ਗੱਡੀ ਵਾਲਾ ਹੀ ਕੰਮ ਹੈ, ਜਿੱਦਾਂ ਰੇਸ ਬ੍ਰੇਕ ਵਾਲਾ। ਤੇ ਲਾਇਸੈਂਸ ਲੈਣਾ ਸੌਖਾ ਸੀ ਤੁਹਾਡੇ ਲਈ? ਹਾਂ, ਮੈਂ ਲਿੱਤਾ ਸੀ ਬਾਈ, ਮੈਂ ਸਾਰਿਆਂ ਨਾਲੋਂ ਪਹਿਲਾਂ, ਅੱਜ ਤੱਕ ਮੈਨੂੰ ਨੀ ਲੱਗਦਾ ਕਿ ਲਿੱਤਾ ਹੋਣਾ ਮੁੰਡੇ ਨੇ। ਮੈਂ 21 ਦਿਨਾਂ 'ਚ ਲਾਇਸੈਂਸ ਲੈ ਲਿਆ ਸੀ ਟਰੱਕ ਦਾ। ਹਾਂਜੀ, 21 ਦਿਨਾਂ 'ਚ ਮੈਂ ਸਕੂਲ ਵੀ ਕਰਕੇ ਪੜ੍ਹ ਕੇ ਆਪਣਾ ਪੇਪਰ ਵੀ ਦੇ ਕੇ ਆਪ 21 ਦਿਨਾਂ 'ਚ 21 ਡੇਜ਼ ਲੱਗੇ ਸੀ। ਤੇ ਜਿਨਕੋ ਨਹੀਂ ਪਤਾ, ਗੁਰਪ੍ਰੀਤ ਭਾਜੀ ਦਾ ਗਾਣਾ ਵੀ ਆ ਰਿਹਾ। ਹਾਂਜੀ, ਉਹ ਮੈਂ ਤੁਹਾਨੂੰ ਸੁਣਾ ਦਿੰਦਾ ਥੋੜ੍ਹਾ ਜਿਹਾ। ਹਾਂਜੀ। ਓਏ ਪੂਛ ਪੂਛ ਕੀਤੀ ਨੀ ਮੈਂ ਲੰਡੂ ਬੰਦੇ ਨੂੰ, ਨਾ ਨੀਵੇਂ ਹੋ ਕੇ ਕੰਮ ਜੇ ਕਢਾਉਣੇ ਆਉਂਦੇ ਨੇ, ਮੋਢਿਆਂ ਤੇ ਬਹਿ ਕੇ ਨੇ ਜੋ ਛਾਲਾਂ ਮਾਰਦੇ, ਆ ਧੋਣੋ ਫੜ ਥੱਲੇ ਮੈਨੂੰ ਲਾਉਣੇ ਆਉਂਦੇ ਨੇ, ਆ ਦੱਲਿਆਂ ਦੀ ਟੋਲੀ ਜਿਹੜੀ ਅੱਖਾਂ ਕੱਢਦੀ, ਦਾਤੇ ਦਾ ਮੈਂ ਕਰਦਾ ਸ਼ੁਕਰ ਗੋਰੀਏ, ਲੋਂਡੇ ਸਾਲੇ ਵਾਲੋਂ ਫੜ ਕੋਡੇ ਕਰਨੇ, ਹੱਟ ਪਛਾਇਆ ਫੁੱਫੜ ਗੋਰੀਏ, ਖੱਟਿਆ ਏ ਸਾਨ ਨੀ ਮੈਂ ਕਿਸੇ ਸਾਲੇ ਦਾ, ਰੋਲ ਮੋਡਲ ਕੱਲਾ ਮੇਰਾ ਬਾਪ ਆ ਕੁੜੇ, ਗੱਲਾਂ ਜੋਗੇ ਜਿਹੜੇ ਸਾਲੇ ਹੇਟ ਕਰਦੇ, ਮਿਹਨਤਾਂ ਨਾ ਕੀਤਾ ਸਭ ਆਪ ਆ ਕੁੜੇ, ਵੀ ਹੈਰੀ ਮੁਲਤਾਨੀ ਦੋਵੇਂ ਬਾਵਾਂ ਵਰਗੇ, ਦਲਾਵਰੀ ਨੂੰ ਥੱਲੇ ਹੁਣ ਸੱਟ ਨੀ ਹੋਣਾ, ਪ੍ਰੀਤ ਪ੍ਰੀਤ ਦੁਨੀਆਂ ਤੇ ਹੋਣ ਵਾਲੀ ਏ, ਟੈਂਪੂ ਉਹ ਤੁਹਾਡੇ ਤੋਂ ਕੱਖ ਪੱਟ ਨੀ ਹੋਣਾ, ਇਲਾਕੇ ਵਿੱਚ ਪੁੱਛ ਦੇਣੀ ਕੁੱਤੇ ਜਿਨ੍ਹਾਂ ਨੂੰ, ਉਹ ਵੀ ਲੱਗਦੇ ਆ ਪੁੱਤ ਮੇਰੇ ਇੱਥੇ ਡੈਡ ਤੇ, ਸ਼ਹਿਰੀ ਚੂਚੀ ਓਏ ਹੁਣ ਪਾਸਾ ਵੱਟ ਲੋ, ਆ ਗਿਆ ਪਰੂਣਾ ਥੋਡਾ ਹੋ ਜੋ ਸਾਈਡ ਤੇ, ਸ਼ਹਿਰੀ ਚੂਚੀ ਓਏ ਹੁਣ ਪਾਸਾ ਵੱਟ ਲੋ, ਆ ਗਿਆ ਪਰੂਣਾ ਪੁੱਤ ਹੋ ਜੋ ਸਾਈਡ ਤੇ। ਕਿਆ ਬਾਤ ਹੈ, ਕਿਆ ਬਾਤ ਹੈ, ਮਜ਼ਾ ਆ ਗਿਆ। ਮਤਲਬ ਤੁਸੀਂ ਕੋਈ ਮਾਈਕ ਨੀ ਰੱਖਿਆ, ਇੰਨੀ ਆਵਾਜ਼ ਤੁਹਾਡੀ ਇੰਨੀ ਪਿਆਰੀ ਹੈ, ਪੂਰੇ ਟਰੱਕ ਮੈਂ ਗੂੰਜ ਰਹੀ ਸੀ, ਮਜ਼ਾ ਆ ਗਿਆ। ਹਾਂਜੀ ਹਾਂਜੀ ਬਾਈ, ਆਹ ਗਾਣਾ ਆ ਰਿਹਾ ਆਪਣਾ, ਆਹ ਮੇਰਾ ਵਰਸ ਹੈ, ਤੇ ਅਸੀਂ ਚਾਰ, ਮੇਰੇ ਚਾਰ ਫਰੈਂਡ ਨੇ ਜਿਹੜੇ ਆਪਾਂ ਗਾਣੇ ਨੂੰ ਕਰ ਰਹੇ ਹਾਂ। ਪਹਿਲਾਂ ਬੀ ਹੈਰੀ ਮੁੰਡਾ ਸੈਨਹੋਜ਼ੇ ਤੋਂ ਆ, ਦਿਲਾਵਰ ਸਿੰਘ ਮੁੰਡਾ ਮੇਰਾ ਭਰਾ ਉਹ ਇੰਡੀਆ ਤੋਂ ਆ, ਤੇ ਇੱਕ ਮੁਲਤਾਨੀ ਬਾਈ ਉਹ ਕੈਨੇਡਾ ਤੋਂ ਆ, ਤੇ ਸਾਡਾ ਸਾਰਿਆਂ ਦਾ ਕਲੈਬ ਆ ਰਿਹਾ ਜਿੱਦਾਂ। ਤੇ ਆਹ ਗਾਣੇ ਤੋਂ ਬਾਅਦ ਫਿਰ ਬੈਕ ਟੂ ਬੈਕ ਆਪਾਂ ਕਰ ਦੇਣਾ। ਮੇਰਾ ਯੂਟਿਊਬ ਦੇ ਵੀ ਚੈਨਲ ਹੁਣ ਮੈਂ ਕ੍ਰੀਏਟ ਕੀਤਾ ਹੈ, ਸਿੰਘ ਪ੍ਰੀਤ ਲਬਾਣੇ ਦੇ ਨਾਂ ਤੋਂ ਆ। ਮੈਂ ਜਦੋਂ ਨਿਊਯਾਰਕ ਵਿੱਚ ਟੈਕਸੀ ਗਿਆ ਸੀ, ਉਹ ਕਹਿੰਦੇ ਕਿ ਟੈਕਸੀ ਨਿਊਯਾਰਕ ਵਿੱਚ ਤੁਸੀਂ $1.5 ਲੱਖ ਡਾਲਰ ਤੋਂ ਉੱਪਰ ਕਮਾ ਲੈਂਦੇ ਹੋ ਸਾਲ 'ਚ, ਤੇ ਟਰੱਕ ਵਿੱਚ 2 ਲੱਖ ਤੋਂ ਵੀ ਉੱਪਰ ਜ਼ਿਆਦਾ ਪੈਸਾ ਹੈਗਾ। ਹਾਂਜੀ, ਪਰ ਹਾਂ ਪੂਰੀ ਸੱਚ ਆ ਗੱਲ, ਪਰ ਨਾਓਡੇਜ਼ ਮੈਂ ਕਿਹਾ ਟਰੈਕਿੰਗ ਬਿਜ਼ਨਸ ਸਲੋ ਆ, ਸਾਰੇ ਕੰਮ ਸਲੋ ਹੀ ਹੋਏ ਨੇ ਆਲਮੋਸਟ, ਤੇ ਵੀ ਮਤਲਬ ਹੁਣ ਇੰਨਾ ਪੈਸਾ ਨਹੀਂ ਬਣਦਾ ਹੈਗਾ। ਪਹਿਲਾਂ ਜ਼ਿਆਦਾ ਸੀ, ਹਾਂ ਪਹਿਲਾਂ ਲੋਡਾਂ ਦੇ ਰੇਟ ਵੀ ਕਰੋਨਾ ਟਾਈਮ ਜਿਨ੍ਹਾਂ ਨੇ ਮਤਲਬ ਕਰੋਨਾ ਟਾਈਮ 'ਚ ਬੜਾ ਕੰਮ ਸੀ। ਹਾਂ, ਤੇ ਹੁਣ ਵੀ ਸਾਲ ਕੁ ਹੋ ਗਿਆ ਸਲੋ ਚੱਲੀ ਜਾਂਦਾ ਟਰੈਕਿੰਗ ਬਿਜ਼ਨਸ, ਮੇ ਬੀ ਹੋਰ ਸਲੋ ਜਾ ਸਕਦਾ ਹੈ। ਤੁਹਾਨੂੰ ਕੀ ਲੱਗਦਾ ਕਿ ਹਮਾਰੇ ਇੰਡੀਅਨਸ ਮੇਂ ਕਿਆ ਹੈ ਕਿ ਅਮੈਰੀਕਨ ਸੇ ਜ਼ਿਆਦਾ ਇੰਡੀਅਨਸ ਟਰੱਕ ਡਰਾਈਵ ਕਰਦੇ ਹਨ? ਬਸ ਇੱਦਾਂ ਹੀ ਆ ਜੀ, ਕਿਉਂਕਿ ਹਰ ਇੱਕ ਬੰਦੇ ਦਾ ਹੁੰਦਾ ਵੀ ਜਿਵੇਂ ਪਹਿਲਾਂ ਜਿਵੇਂ ਨਵਾਂ ਨਵਾਂ ਆਉਂਦਾ, ਹਰ ਇੱਕ ਬੰਦੇ ਦਾ ਚਾਹ ਹੁੰਦਾ ਵੀ ਮੈਂ ਟਰੱਕ ਚਲਾਉਣਾ, ਉਹਦੇ ਵੱਲ ਇੱਕ ਦੂਜੇ ਵੱਲ ਦੇਖੋ ਦੇਖੀ ਆ, ਜਿੱਦਾਂ ਆਹ ਚੀਜ਼ ਵਧੀਆ ਲੱਗਦੀ ਮੈਨੂੰ ਆਪਣੇ ਪੰਜਾਬੀਆਂ 'ਚ ਵੀ, ਇੱਕ ਦੂਜੇ ਦੇ ਦੇਖ ਦੇਖ ਕੇ ਵਧੀਆ ਕੰਮ ਕਰ ਜਾਂਦੇ ਨੇ ਇੱਥੇ, ਤਾਂ ਸਾਰੇ ਟਰੱਕਿੰਗ ਬਿਜ਼ਨਸ 'ਚ ਆ ਜਾਂਦੇ ਆ ਵੀ ਉਹ ਉਹਨਾਂ ਦਾ ਮੁੰਡਾ ਟਰੱਕ ਚਲਾਉਂਦਾ ਅਤੇ ਮੈਂ ਵੀ ਚਲਾਉਣਾ ਹੀ ਆ।
ਤਾਂ ਕਰਕੇ ਆ ਚੱਕਰ ਸਾਡੇ ਜਨੂਨ ਹੈ ਉਹ ਬਾਕੀ ਚੀਜ਼ ਹੈ ਹਾਂ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ ਥੈਂਕ ਯੂ ਸੋ ਮਚ ਸੇ ਇੰਨੀ ਇਨਫੋਰਮੇਸ਼ਨ ਦਿੱਤੀ ਬਹੁਤ ਵਧੀਆ ਲੱਗਾ ਤੁਸੀਂ ਇਕੱਲੇ ਕੰਮ ਕਰਦੇ ਹੋ ਇਕੱਲੇ ਹਾਂ ਜੀ ਮੈਂ ਇਕੱਲੇ ਹੀ ਚਲਾਉਣਾ ਜੀ ਮੈਂ ਸੋਲੋ ਹਾਂ ਹਾਂ ਜੀ ਸੋਲੋ ਓਕੇ ਹਾਂ ਜੀ ਦਿਲ ਲੱਗ ਜਾਂਦਾ ਤੁਹਾਡਾ 6 ਦਿਨ ਇਕੱਲੇ ਹਾਂ ਜੀ ਹਾਂ ਜੀ ਫੋਨ ਫਾਨ ਤੇ ਆਪਣੇ ਯਾਰਾਂ ਦੋਸਤਾਂ ਨਾਲ ਗੱਲ ਕਰਦੇ ਨਹੀਂ ਦਾ ਘਰ ਗੱਲ ਕਰ ਲਈ ਦੀ ਬਸ ਇਦਾਂ ਹੀ ਵਧੀਆ ਹਾਂ ਜੀ ਆਵਾਜ਼ ਆਣੇ ਜਾਣੇ ਮੈਂ ਦਿੱਕਤ ਤਾਂ ਨਹੀਂ ਆਦੀ ਇਤਨੀ ਤੇਜ਼ ਆਵਾਜ਼ ਆਦੀ ਟੱਕ ਨਹੀਂ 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 ਯਾਰ ਸਹੀ ਆ ਅਕੇਲਾਪਨ ਕਮ ਹੋ ਜਾਂਦਾ ਵਾ ਹਾਂ ਜੀ ਹਾਂ ਜੀ ਫੋਨ ਤੇ ਜਿੱਦਾਂ ਆਪਾਂ ਏਅਰਪੋਰਟ ਯੂਜ਼ ਕਰ ਲਈਦਾ ਹਾਂ ਹੋ ਜਾਣਾ ਚ ਟਫ ਆ ਕੰਮ ਟੀਮ ਚ ਜਿਹੜੇ ਮੁੰਡੇ ਚਲਾਉਂਦੇ ਨੇ ਨਾ ਉਹਨਾਂ ਦੀ ਨੀਂਦ ਚਾਸ ਤਰ੍ਹਾਂ ਪੂਰੀ ਹੁੰਦੀ ਆ ਬਹੁਤ ਹੀ ਮਜ਼ਾ ਆਇਆ ਮੈਂ ਤਾਂ ਪਹਿਲੀ ਵਾਰੀ ਸੀਗਾ ਹਾਂਜੀ ਇੱਥੇ ਪਾਰਕ ਕਰ ਲੈਣੇ ਆਪਾਂ ਹਾਂਜੀ ਹਾਂਜੀ ਥੈਂਕ ਯੂ ਸੋ ਮਚ ਵੀਰ ਜੀ ਬਹੁਤ ਵਧੀਆ ਲੱਗਾ ਤੁਹਾਡਾ ਬਹੁਤ ਸਿੱਖਣ ਨੂੰ ਮਿਲਿਆ ਤੇ ਤੁਹਾਡੇ ਲਈ ਕੀ ਐਡਵਾਈਸ ਹੋਏਗੀ ਹਮਾਰੇ ਪੰਜਾਬ ਮੇਂ ਇਤਨਾ ਯੂਥ ਹੈ ਅਭੀ ਵੀ ਲਾਈਕ ਵੋ ਯਹੀ ਸੋਚਤੇ ਕਿ ਯਹੀ ਕਰਨਾ ਚਾਹਤੇ ਹੈ ਆਪਕੇ ਲਈ ਕੀ ਐਡਵਾਈਸ ਹੋਗੀ ਨਹੀਂ ਵਧੀਆ ਜੀ ਜਿਹੜਾ ਬੰਦਾ ਹਾਰਡ ਵਰਕਰ ਆ ਉਹਦੇ ਲਈ ਵਧੀਆ ਕੰਮ ਘੈਂਟ ਆ ਜੀ ਵਧੀਆ ਟਰੈਕਿੰਗ ਬਿਜ਼ਨਸ ਵਧੀਆ ਤੇ ਬਸ ਆਹੀ ਆ ਜੀ ਸਾਰੇ ਹੱਸਦੇ ਵਸਦੇ ਰਹੋ ਹੇੜ ਨਾ ਕਰਿਆ ਕਰੋ ਤੇ ਨਾ ਕਿਸੇ ਨੂੰ ਜੈਲਸ ਕਰਿਆ ਕਰੋ ਬਸ ਮੈਂ ਤੇ ਆਹੀ ਕਹਾਂਗਾ ਵੀ ਸਾਰੇ ਆਪਣੀ ਮਿਹਨਤ ਦਾ ਖਾਂਦੇ ਨੇ ਹਨਾ ਹਾਂਜੀ ਬਿਲਕੁਲ ਸੋ ਵੀ ਵਧੀਆ ਜੀ ਜਿਹੜਾ ਬੰਦਾ ਮਿਹਨਤੀ ਉਹਦੇ ਲਈ ਸਾਰੇ ਪਾਸੇ ਹੀ ਪੌਂ ਬਾਰਾਂ ਹੀ ਆ ਜਿੱਦਾਂ ਕਹਿ ਦਿੰਦੇ ਥੈਂਕ ਯੂ ਸੋ ਮਚ ਬਹੁਤ ਵਧੀਆ ਲੱਗਾ ਥੈਂਕ ਯੂ Luis, where are you from? From Mexico City. Mexico City, nice. ये रहा पंप बहुत स्पेशियस है